स्वागत है जी एक बार फिर आप सब दिस रिलीजियस सेगमेंट विच। बाबा बंदा सिंह बहादुर एक महान सिख जरनैल हुए ने, उन्होंने जीवन के संबंध में आओ जानकारी लेने आए हुए साढ़े मेहमान ज्ञानी केवल सिंह निर्दोष जी तो। किस तरह बाबा बंदा सिंह बहादुर ने एक नवा कॉन्सैप्ट सिखी दे विच उस समय लिया, अज सानू की सीखने की लोड़ है उन्होंने जीवन में, आओ इस बारे जानकारी लेने। जय हरी जी भाई साहब, वाहेगुरू जी का खालसा वाहेगुरू जी की फतेह जी। हरप्रीत सिंह जी, वाहेगुरू जी का खालसा वाहेगुरू जी की फतेह जी। एक महान जरनैल हुए ने जी, एक तपस्वी तो जरनैल तक का जो सफर है गया, वो बारे सू विस्थार दसो कि बाबा बंदा सिंह बहादुर की जो सिखी देन है उस मुतलक तुसी जो एक किताब भी लिखी उन्होंने संबंध में, लोह पुरुष बाबा बंदा सिंह बहादुर महाकाव, तुसी की उन्होंने बारे जो पढ़िया है वो सू दसना चाहोगे? हरप्रीत सिंह जी, एक्चुअली गल यह है कि पहली मैं गल ये कह दूँगा कि साड़ी बदकिस्मती यह है कि असी इतिहास सिरजिया लिखिया नहीं, असी जिन्ने तलवार वाही है जे कितने चौथा हिस्सा भी कलम वाही होंगी तो भरम भुलेखे न खड़े होंगे। राइट, साडा इतिहास जिहड़ा है वह दाने दुश्मना ते नदान मित्रां दा लिखिया होया जी। नदान मित्र साढ़े अपने इतिहासकार ने जिन्हों का हिंदू धर्म का दूजा का करामातों का प्रभाव बहुत सी, तो क्या भी जो उन्होंने दे देवी देवते जिन्या करामात हो साढ़े पैगंबर साढ़े जरनैल कहे घट से जिड़िया करामात बड़िया जी, ये साढ़े जेड़े दाने दुश्मन से उन्होंने तो साड़ी विरोधता करनी सी, चाहे अंग्रेज से चाहे दूसरे धर्म के लेखक सन। जे असी असली जीवन उन्हों का लभना है बाबा बंदा सिंह बहादुर का, तो उस वर्ग है तुहानू त्यागी बंदा जिसने सारी जिंदगी मल्ला मारियां लेकिन आप एक सिपाही की भी पोजिशन जी हासिल नहीं की, जिदे लिए दोष लगता है कि वह मालिक बनना चाहते सन, जे उन्होंने समाणा जितया फतेह सिंह दे दिता, जे सरहद जीती बादशाह दे दिती, आप किसी एक इंज दे उत्ते भी अपनी मालिकी जाहिर नहीं की। आप उन्होंने जीवन तो छोटी जी झात मारनी तो जरूरी है एक पंछी झात जी कि एक वो नौजवान राजपूतों का मुंडा जेड़ा 16 अक्तूबर 1670 तकरीबन महाराज तो 4 साल छोटा सी है गुरु गोबिंद सिंह महाराज तो, ते ए रजौरी दे कोल एक मेंढर पिंड है। आम तौर पर सारे इतिहासकार रजौरी लिखते हैं पर मैं क्योंकि जो तो महाकाव्य लिखा तो होर जिन्नियां भी खोजा कर सकते मेंढर पिंड है नेड़े ही, अज सब तहसील है गई उत्थे। इन्हों का जन्म 16 अक्तूबर 1670 एक रामदेव के घर ये जन्म होया भारद्वाज राजपूत के, किसान किसानी करते सन, खेतीबाड़ी धंधा सी, तो राजपूत मुंडा 15 सालों का होया, तीर कमान चक्या कृपान च शिकारी सुभाव से। देखो गजब की गल है कि इन्होंने एक हरनी मारी जी, वो हरनी गर्भवती सी, उहदा पेट चाक किया, दो बच्चे तड़ तड़ के मर गए ये सामने, इतों इन्हू 60 बच्चे। हैरानी वाली यह गल है कि इस बंदे ने तलवार सुट दी, तीर भन दिते खून देख के जी, ते उस तो वड्डी गजब की गल है कि 10वें पातशाह गुरु गोबिंद सिंह जी ने नदेड़ ए डेरे जाके बकरे वढ़ के खून वढ़ के उही तलवार इहदे हथ विच फड़ाई, तलवार इसने सड़ दिती, इसलिए कि मेरे को जीव हत्या हुई है। ठीक, तो उन्होंने दिनों एक जानकी दास बरागी साधु से इन्हों पिंड आया हुआ सी, ये उदास होया रात तो बड़ी औखी कट्टी, सवेर में उन्होंने नाल रल गया, उन्हें गल में कैंठी पाती, नाम लक्ष्मण देव रख दिता, लक्ष्मण देव यदा नाम से पहला मापिया ने रख्या, माधोदास ना यदा रख के तो उन्होंने इनू अपने नाल लै गया, ये तुरदा फिरदा उहदे नाल काफ़ी समा कढ़िया पर कोई तसली ना हुई। फिर ये राम थम्मण जिला कसूर के जगह है, उत्थे एक होर उदासी बरागी मर गया इनू रामदास जी, ये उहदा चेला बन गया, उहदे कोल कुछ रहा, उस तो बाद उत्थे भी इहदी आत्मिक तसली ना होई, यानी जिहड़ी अंदरली भटकना सी ना उह इहनू भजाउंदी रही, उत्थों भी ये तुर पिया, विचरदा विचरदा ये 3 महीने मलेरकोटले एक किशन चंद बाणिया सीगा, क्योंकि मैं तां जिक्र करदा भी मलेरकोटले ते एक समा इहो जिहा आया जदों बाबा बंदा सिंह बहादुर ने सरहंदी इट ने इट खड़काई है, परंतु मलेरकोटले नूं कुछ नहीं किया। उहदा कारण यह सी कि एक आधा नारायण मारिया सी, दूजा मेन कारण यह सी कि किशन चंद दे घर 3 महीने रहा सी, ते उस बंदे ने आके भी जदों इन मलेरकोटले ते हमला किया वह आ गया, उहदा अगे जाके मैं थोड़ी देर जिक्र करांगा। यह इस तरह विचरदा विचरदा पंचवटी नासक चला गया, अच्छा जी, उत्थे एक बजुर्ग जोगी रहिंदा सी, अगर ना तांत्रिक सी,
ਉਹਦੇ ਕੋਲੋਂ ਇਸਨੇ ਉਹ ਤਾਂਤਰਿਕ ਵਿੱਦਿਆ ਸਿੱਖੀ, ਰਿੱਧੀਆਂ ਸਿੱਧੀਆਂ ਸਿੱਖੀਆਂ, ਤਾਂ 1691 ਵਿੱਚ ਉਹਦੀ ਮੌਤ ਹੋ ਗਈ ਜੀ। ਤਾਂ ਇਹ 1692 ਵਿੱਚ ਉੱਥੋਂ ਚੱਲ ਕੇ ਨੰਦੇੜ ਆ ਗਿਆ। ਇਸ ਨੰਦੇੜ ਦਾ ਨਾਂ ਦਰਅਸਲ ਨੰਦਗਾਉਂ ਹੁੰਦਾ ਸੀਗਾ, ਨੌ ਰਿਸ਼ੀ ਰਹਿੰਦੇ ਸਨ ਅਤੇ ਉਸ ਤੋਂ ਫਿਰ ਨੰਦੇੜ ਜਿਹੜਾ ਨਾਂ ਆਇਆ ਇਹ ਪੈ ਗਿਆ। ਉੱਥੇ ਉਸਨੇ ਇੱਕ ਡੇਰਾ ਬਣਾ ਲਿਆ, ਡੇਰੇ ਵਿੱਚ ਰਹਿਣ ਲੱਗ ਪਿਆ ਅਤੇ ਆਲੇ ਦੁਆਲੇ ਚੰਗੀ ਮਾਨਤਾ ਹੋ ਗਈ। 16 ਸਾਲ ਬੀਤ ਗਏ, ਬੜਾ ਇਹਦਾ ਪ੍ਰਭਾਵ ਆਲੇ ਦੁਆਲੇ ਲੋਕ ਚੜਾਵੇ ਚਾੜਦੇ, ਇਹਦੇ ਕੁਝ ਰਿਧੀਆਂ ਸਿੱਧੀਆਂ। ਦੇਖੋ ਇੱਕ ਗੱਲ ਹੈਗੀ ਕਿ ਹਮੇਸ਼ਾ ਤੁਹਾਡੇ ਚੁਕਸ਼ਿਆ ਮਨ ਦੇ ਟਿਕਾਓ ਵਿੱਚ ਹੈ, ਮਨ ਦੀ ਇਕਾਗਰਤਾ ਵਿੱਚ ਹੈ। ਕੋਈ ਵੀ ਸ਼ਕਤੀ ਹੈ ਤੁਹਾਡੀ ਜਿਹੜੀ ਇੱਛਾ, ਸਵੈ ਇੱਛਾ ਜਿਹੜੀ ਹੈ, ਜੋ ਇੱਕ ਜਗ੍ਹਾ ਕੇਂਦਰ ਬਿੰਦੂ 'ਤੇ ਆ ਜਾਏ। ਮਿਸਾਲ ਦੇ ਤੌਰ 'ਤੇ ਕਿ ਤੁਸੀਂ ਟਾਰਚ ਦਾ ਸ਼ੀਸ਼ਾ ਕੱਢੋ, ਉਹਨੂੰ ਤੁਸੀਂ ਇੱਦਾਂ ਸੂਰਜ ਦੀਆਂ ਕਿਰਨਾਂ ਪਾਓ ਤਾਂ ਕਾਗਜ਼ ਨੂੰ ਅੱਗ ਲੱਗ ਜਾਏਗੀ, ਨਹੀਂ ਉਹਦਾ ਉਹ ਧੁੱਪ ਸਾਨੂੰ ਸੇਕ ਵੀ ਨਹੀਂ ਦੇ ਸਕਦੀ ਹੈਗੀ। ਲੇਕਿਨ ਜਦੋਂ ਇੱਕ ਜਗ੍ਹਾ 'ਤੇ ਇਕੱਠੇ ਹੋ ਗਏ, ਅੱਗ ਲਾਉਣ ਦੀ ਸਮਰੱਥ ਹੈ। ਇਸ ਤਰ੍ਹਾਂ ਖਿਲਰਿਆ ਮਨ ਦਵਾਨੀ ਦਾ ਵੀ ਨਹੀਂ ਹੈ, ਜਦੋਂ ਇੱਕ ਜਗ੍ਹਾ 'ਤੇ ਕੇਂਦਰ ਹੋ ਜਾਂਦਾ ਹੈ ਤਾਂ ਉਹਦੀ ਜਿਹੜੀ ਇੱਛਾ ਸ਼ਕਤੀ ਹੈ ਨਾ ਉਹ ਐਡੀ ਬਲਵਾਨ ਹੋ ਜਾਂਦੀ ਹੈ, ਜੋ ਕੁਛ ਚਾਹਵੇ ਉਹ ਕਰ ਗੁਜ਼ਰਦਾ ਹੈ। ਇਸ ਨੇ ਭਗਤੀ ਵਿੱਚੋਂ ਸ਼ਕਤੀ ਤਾਂ ਲਈ, ਪਰ ਰਿਧੀ ਜਿਹਨੂੰ ਗੁਰੂ ਮਹਾਰਾਜ ਕਹਿੰਦੇ ਰਿਧ ਸਦਵਰਾ ਸਾਧ, ਵੀ ਇਹ ਬੇਗਾਨੇ ਸਵਾਧ, ਇਹ ਵੀ ਉਹ ਡਰਾਮਿਆਂ 'ਚ ਪੈ ਗਿਆ ਵੀ ਕਿਸੇ ਸਾਧੂ ਮਹਾਤਮਾ ਨੂੰ ਆਉਣਾ, ਉਹਨੂੰ ਪਹਿਲਾਂ ਪੰਗ 'ਤੇ ਬਿਠਾਲ ਦੇਣਾ, ਬਾਅਦ 'ਚ ਉਹਨੂੰ ਕਿਸੇ ਤਰੀਕੇ ਨਾਲ ਉਲਟਾ ਦੇਣਾ ਅਤੇ ਹੱਸ ਕਹਿਣਾ। ਹੁਣ ਇਹ ਉੱਥੇ ਇਹ ਕੇਲਾਂ ਕਰਦਾ ਹੈ ਅਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੰਦੇੜ ਪਹੁੰਚਦੇ ਨੇ ਜੀ। ਉਹਦਾ ਕਾਰਨ ਇਹ ਕਿ ਬਹਾਦਰ ਸ਼ਾਹ ਜਦੋਂ ਮੁਅੱਜ਼ਮ ਦੇ ਨਾਂ 'ਤੇ ਸੀਗਾ, ਇਹਦਾ ਮੁਨਸ਼ੀ ਜਿਹੜਾ ਸੀ ਭਾਈ ਨੰਦ ਲਾਲ ਜੀ ਸਨ, ਉਹਦੇ ਰਾਹੀਂ ਇਸ 'ਤੇ ਗੁਰੂ ਗੋਬਿੰਦ ਸਿੰਘ ਜੀ ਦਾ ਸੰਬੰਧ ਸਨ। ਜਦੋਂ ਤਾਰਾ ਆਜ਼ਮ ਨੇ ਰਾਜ ਦਾ ਇਹਦੇ ਭਰਾ ਨੇ ਐਲਾਨ ਕਰਕੇ ਬਾਦਸ਼ਾਹ ਬਣ ਗਿਆ ਅਤੇ ਇਸ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਭਾਈ ਨੰਦ ਲਾਲ ਜੀ ਨੂੰ ਭੇਜਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਧਰਮ ਸਿੰਘ ਜੀ ਪੰਜਾਂ ਪਿਆਰਿਆਂ ਜਿਹੜੇ ਇੱਕ ਸਿੰਘ ਸਨ ਉਹਨਾਂ ਦੇ ਨਾਲ 100 ਸਿਪਾਹੀ ਭੇਜੇ ਜਾਜੂ ਦੇ ਮੈਦਾਨ ਦੇ ਵਿੱਚ, ਜਿਹੜੀ ਜੰਗ ਹੋਈ ਹੈ ਇਤਿਹਾਸ ਕਹਿੰਦਾ ਕਿ ਉਹਦੇ ਵਿੱਚ ਇਹਨਾਂ ਦੀ ਮਦਦ ਦੇ ਨਾਲ ਉਹ ਜੰਗ ਜਿੱਤੀ ਗਈ। ਅਤੇ ਬਹਾਦਰ ਸ਼ਾਹ ਨੇ ਗੁਰੂ ਸਾਹਿਬ ਜੀ ਨਾਲ ਇਕਰਾਰ ਕੀਤਾ ਕਿ ਮੈਂ ਤੁਹਾਡੇ ਨਾਲ ਜੋ ਵੀ ਤੁਹਾਡੇ ਨਾਲ ਜ਼ੁਲਮ ਹੋਏ ਆ ਮੈਂ ਉਹਨਾਂ ਦਾ ਤੁਹਾਨੂੰ ਇਨਸਾਫ ਦਵਾਵਾਂਗਾ। ਪਰ ਰਾਜ ਪਿਆਰੇ ਰਾਜਿਆਂ ਵੀਰ ਦੁੱਪੇ ਰਹਿ ਰਹੇ, ਸਮਾਂ ਆਉਣ ਦੇ ਨਾਲ ਉਹਨੂੰ ਦੇਖਿਆ ਮੈਂ ਜੇ ਵਜ਼ੀਰ ਖਾਂ ਦੇ ਵਿਰੁੱਧ ਐਕਸ਼ਨ ਲਵਾਂਗਾ ਮੁਸਲਮਾਨ ਮੇਰੇ ਵਿਰੁੱਧ ਹੋਣਗੇ, ਇਸ ਵਾਸਤੇ ਟਾਣ ਵਿਰੋਧ ਕਰਨ ਲੱਗਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਨਾਲ ਲੈ ਗਿਆ। ਜਦੋਂ ਮਰਾਠਿਆਂ ਦੇ ਨਾਲ ਬਗਾਵਤ ਹੋ ਗਈ ਮਰਾਠਿਆਂ ਨੇ ਕਰ ਦਿੱਤੀ ਅਤੇ ਇਸ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਤੁਸੀਂ ਮੇਰੇ ਨਾਲ ਚੱਲੋ ਵੀ ਆਪਾਂ ਰਸਤੇ 'ਚ ਗੱਲਾਂ ਬਾਤਾਂ ਕਰਦੇ ਚੱਲਾਂਗੇ ਅਤੇ ਨਾਲੇ ਉਹਨਾਂ ਦੀ ਜਿਨ੍ਹਾਂ ਨੇ ਤੁਹਾਡੇ ਨਾਲ ਜ਼ੁਲਮ ਕੀਤੇ ਉਹਨਾਂ ਦੀ ਮਹਾਰਾਜ ਨੇ ਦੇਖਿਆ ਵੀ ਇਹਨਾਂ ਤਿਲਾਂ 'ਚ ਤੇਲ ਹੈ ਨਹੀਂ, ਹੈਦਰਾਬਾਦ ਤੋਂ ਗੁਰੂ ਮਹਾਰਾਜ ਜੀ ਇੱਧਰ ਨੂੰ ਆ ਗਏ ਨੰਦੇੜ ਨੂੰ ਅਤੇ ਇਹ ਪਹੁੰਚ ਗਏ ਨੰਦੇੜ। ਉੱਥੇ ਜਿੱਥੇ ਇਹਦਾ ਡੇਰਾ ਸੀ, ਇਹਦੇ ਭਟੂਰੇ ਸੀ, ਬੱਕਰੀਆਂ ਸੀਗੀਆਂ, ਜਿਹੜੇ ਇਹਦੇ ਚੇਲੇ ਬਾਲ ਕੇ ਉੱਥੇ ਰੱਖੇ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਨੇ ਉਹਨਾਂ ਦੇ ਹੁਕਮ ਦੇ ਨਾਲ 2-4 ਬੱਕਰੇ ਚਟਕਾ ਦਿੱਤੇ। ਹਾਂਜੀ, ਤਾਂ ਉਸ ਉਹਨੇ ਲੰਗਰ ਤਿਆਰ ਕੀਤਾ ਛਕਿਆ ਅਤੇ ਜਦੋਂ ਇਹਨੂੰ ਪਤਾ ਲੱਗਾ ਅੱਗ ਬਗੋਲਾ ਹੋ ਕੇ ਆਇਆ ਅਤੇ ਕਹਿਣ ਲੱਗਾ ਤੁਸੀਂ ਮੇਰਾ ਡੇਰਾ ਅਪਵਿੱਤਰ ਕਰ ਦਿੱਤਾ, ਇਹ ਕਰਤਾ ਉਹ ਕਰ, ਮਹਾਰਾਜ ਕਹਿੰਦੇ ਤੇਰਾ ਡੇਰਾ ਪਵਿੱਤਰ ਕਦੋਂ ਸੀ? ਕਹਿੰਦੇ ਵੀ ਤੇਰਾ ਉਹ ਤੇਰਾ ਡੇਰਾ ਆ, ਅਸੀਂ ਇਧਰਲੇ ਪਾਸੇ ਸਿੰਘਾਂ ਨੇ ਵੱਢੇ ਨੇ। ਕਹਿੰਦੇ ਮਹਾਰਾਜ ਹੈ ਧਰਤੀ ਤਾਂ ਉਹੀ ਹੈ। ਮਹਾਰਾਜ ਕਹਿੰਦੇ ਵੀ ਧਰਤੀ ਤਾਂ ਉਹੀ ਹੈ, ਉਹੀ ਧਰਤੀ ਹੈ ਜਿੱਥੇ ਸਰਹੰਦ ਦੇ ਵਿੱਚ ਨੀਆਂ 'ਚ ਸਾਹਿਬਜ਼ਾਦੇ ਚੁਣੇ ਗਏ ਆ, ਉਹੀ ਧਰਤੀ ਹੈ ਜਿੱਥੇ ਵਿਦੋਸ਼ਾਂ ਦਾ ਖੂਨ ਡੁੱਲਦਾ, ਤਾਂ ਜਿਸ ਧਰਤੀ ਦੀਆਂ ਜ਼ਖਮੀ ਰਾਤਾਂ ਲਹੂ ਲੁਹਾਨ ਸਵੇਰੇ, ਉਸ ਧਰਤੀ ਦੇ ਮਾਧੋ ਦਾਸਾ ਕਿਵੇਂ ਪਵਿੱਤਰ ਡੇਰੇ, ਉਹ ਤੇਰਾ ਡੇਰਾ ਕਿੱਥੋਂ ਪਵਿੱਤਰ ਰਹਿ ਗਿਆ ਜਿੱਥੇ ਐਡਾ ਜ਼ੁਲਮ ਹੋ ਰਿਹਾ? ਅਤੇ ਜਦੋਂ ਮਹਾਰਾਜ ਨੇ ਸਾਰੀ ਤਸਵੀਰ ਦੱਸੀ ਹੈ, ਫਿਰ ਮਹਾਰਾਜ ਦੇ ਚਰਨਾਂ 'ਤੇ ਢਹਿ ਪਿਆ, ਕਿਹਾ ਕਿ ਮੈਂ ਤੁਹਾਡਾ ਬੰਦਾ, ਮੈਨੂੰ ਆਪਣਾ ਬੰਦਾ ਬਣਾਓ। ਉੱਥੇ ਮਹਾਰਾਜ ਨੇ ਇਹਨੂੰ ਅੰਮ੍ਰਿਤ ਛਕਾ ਕੇ ਸਰਦਾਰ ਬੰਦਾ ਸਿੰਘ ਬਹਾਦਰ ਬਣਾਇਆ। ਸੋ ਉੱਥੋਂ ਨਾਂ ਜਿਹੜਾ ਚੇਂਜ ਪਰਿਵਰਤਨ ਹੋਇਆ ਅਤੇ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਜੋ ਸੀ ਕਹਿੰਦੇ। ਠੀਕ, ਇਹ ਪਰਿਵਰਤਨ ਜਿਹੜਾ ਹੈਗਾ ਸੀ, ਕਿਉਂਕਿ ਇੱਕ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਚਪਨ ਤੋਂ ਹੀ ਰਾਜਪੂਤ ਪਰਿਵਾਰ 'ਚ ਇਹਨਾਂ ਦਾ ਜਨਮ ਹੋਇਆ, ਲੇਕਿਨ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਵਿਰਾਗੀ ਬਣ ਗਏ ਸੀ, ਸਭ ਕੁਝ ਦੁਨੀਆਂ ਦਾ ਛੱਡਦਾ, ਲੇਕਿਨ ਗੁਰੂ ਗੋਬਿੰਦ ਸਿੰਘ ਦੇ ਮੇਲ ਨਾਲ ਇਹਨਾਂ ਦੇ ਮਨ ਵਿੱਚ ਆਇਆ ਕਿ ਨਹੀਂ, ਮੈਂ ਗਲਤ ਰਸਤੇ 'ਤੇ ਤੁਰਿਆ ਅਤੇ ਦੁਬਾਰਾ ਉਹ ਗੁਰੂ ਦੇ ਨਾਲ ਜੁੜ ਗਏ। ਹੁਣ ਉੱਥੇ ਕੀ ਸਿਰਫ ਇਹੀ ਇੰਸੀਡੈਂਟ ਸੀ ਜਿਹਦੇ ਤੋਂ ਬਾਅਦ ਇਹ ਇਹਨਾਂ ਦੇ ਵਿੱਚ ਇਹ ਚੇਂਜ ਆ ਗਿਆ, ਕਿ ਗੁਰੂ ਸਾਹਿਬ ਦੀ ਸ਼ਖਸੀਅਤ ਨੇ ਇਹਨਾਂ ਨੂੰ ਇੰਨਾ ਪ੍ਰਭਾਵਿਤ ਕਰ ਦਿੱਤਾ ਅਤੇ ਇਹ ਨਾਲ ਹੀ ਜੁੜ ਗਏ, ਅਤੇ ਉਸ ਤੋਂ ਬਾਅਦ ਦਾ ਜਿਹੜਾ ਸਫ਼ਰ ਉਹ ਵੀ ਬਹੁਤ ਇੱਕ ਅਹਿਮ ਸਫ਼ਰ ਰਿਹਾ, ਇੱਟ ਨਾਲ ਇੱਟ ਖੜਕਾ ਦੇਣੀ। ਉੱਥੋਂ ਫਿਰ ਉੱਥੇ ਹੀ ਰਹੇ ਗੁਰੂ ਸਾਹਿਬ ਨਾਲ, ਜਾਂ ਇਮੀਡੀਏਟਲੀ ਇਹ ਸਰਹੰਦ ਵਾਲੇ ਪਾਸੇ ਆ ਗਏ ਸੀ, ਪੰਜਾਬ ਵਾਲੇ ਪਾਸੇ ਆ ਗਏ? ਇਹਨਾਂ ਦਿਨਾਂ 'ਚ ਇੱਕ ਘਟਨਾ ਵਾਪਰੀ ਜਿਸ ਤੋਂ ਬਾਅਦ ਬੰਦਾ ਸਿੰਘ ਜੀ ਚੱਲਦੇ ਨੇ ਜੀ, ਉਹ ਇਹ ਸੀ ਕਿ ਜਦੋਂ ਵਜ਼ੀਰ ਖਾਂ ਨੂੰ ਪਤਾ ਲੱਗਾ ਵੀ ਬਹਾਦਰ ਸ਼ਾਹ ਦੇ ਅਤੇ ਗੁਰੂ ਸਾਹਿਬ ਜੀ ਦਾ ਮੇਲ ਹੋ ਗਿਆ, ਆਗਰੇ 'ਚ ਮਹਾਰਾਜ ਨੂੰ ਖਿਲਤ ਬਖਸ਼ੀ ਹੈ, ਸਨਮਾਨ ਕੀਤਾ, ਤਾਂ ਉਹਨੂੰ ਇਹਦੇ ਵਿੱਚ ਆਪਣੀ ਮੌਤ ਪ੍ਰਤੱਖ ਦਿਸੀ, ਤਾਂ ਉਸਨੇ 2 ਪਠਾਣਾਂ ਨੂੰ ਪਹਾੜੇ ਉੱਤੇ ਕਰਕੇ, ਗੁੱਲ ਖਾਨ ਅਤੇ ਜਮਸ਼ੈਦ ਖਾਨ ਨੂੰ, ਉਹਨਾਂ ਨੂੰ 500 ਮੋਹਰਾਂ ਦੇ ਕੇ ਮੈਂ ਤੁਹਾਨੂੰ ਮਾਲਾ ਮਾਲ ਕਰ ਦਿਆਂਗਾ, 5000 ਹੋਰ ਦਿਆਂਗਾ, ਵੀ ਇੱਕ ਵਾਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰ ਦਿਓ।
ਉਹਨਾਂ ਨੂੰ ਭੇਜਿਆ ਇਹ ਪਹਿਲਾਂ ਦਿੱਲੀ ਆਏ ਕਿਉਂਕਿ ਗੁਰੂ ਸਾਹਿਬ ਜੀ ਦੇ ਮਹਿਲ ਜਿਹੜੇ ਸਨ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਦਿੱਲੀ ਰਹਿੰਦੇ ਸਨ ਉਹਨਾਂ ਦੇ ਕੋਲੋਂ ਮਾਤਾ ਜੀ ਅਤੇ ਹੁਣਾਂ ਦੇ ਕੋਲੋਂ ਮਾਤਾਵਾਂ ਤੋਂ ਪਤਾ ਕਰਕੇ ਇਹ ਦੋਨੋਂ ਪਠਾਨ ਹਜ਼ੂਰ ਸਾਹਿਬ ਪਹੁੰਚ ਗਏ ਨੰਦੇੜ ਪਹੁੰਚ ਗਏ ਉੱਥੇ ਦੀਵਾਨ ਦੇ ਵਿੱਚ ਇੱਕ ਦਿਨ ਰੋਜ਼ ਆਉਂਦੇ ਸੀ ਮੁਸਲਮਾਨ ਵੀ ਆਉਂਦੇ ਹਿੰਦੂ ਵੀ ਆਉਂਦੇ ਸਨ ਇਹ ਵੀ ਆਉਂਦੇ ਸਨ ਕਿਸੇ ਨੂੰ ਸ਼ੱਕ ਨਹੀਂ ਸੀ ਇੱਕ ਦਿਨ ਜਾਣ ਕੇ ਲੇਟ ਹੋ ਗਏ ਅਤੇ ਬਾਅਦ 'ਚ ਜਦੋਂ ਮਹਾਰਾਜ ਆਪਣੇ ਤੰਬੂ ਵਿੱਚ ਗਏ ਤਾਂ ਇਹਨਾਂ ਨੇ ਕਿਹਾ ਕਿ ਅਸੀਂ ਮਹਾਰਾਜ ਅੱਜ ਦਰਸ਼ਨ ਨਹੀਂ ਕੀਤੇ ਮੱਥਾ ਟੇਕ ਆਈਏ ਸਿੰਘ ਨੇ ਕਿਹਾ ਵੀ ਚਲੋ ਅੱਗੇ ਵੀ ਆਉਂਦੇ ਆ ਇਹਦੇ ਗਏ ਅਤੇ ਅੰਦਰ ਜਾ ਕੇ ਗੁਲਖਾਂ ਬਾਹਰ ਖੜ੍ਹਾ ਰਿਹਾ ਜਮਸ਼ੈਦ ਖਾਂ ਅੰਦਰ ਗਿਆ ਮਹਾਰਾਜ ਦੀਆਂ ਅੱਖਾਂ ਮਿੱਟੀਆਂ ਹੋਈਆਂ ਸਨ ਰਹਿਰਾਸ ਦੇ ਪਾਠ ਤੋਂ ਸਤਾ ਰਹੇ ਸਨ ਤਾਂ ਉਸਨੇ ਮਹਾਰਾਜ ਦੀ ਬੱਖੀ ਵਿਛੁਰਾ ਮਾਰਿਆ ਉਸ ਤੋਂ ਬਾਅਦ ਬਹਾਦਰ ਸ਼ਾਹ ਨੂੰ ਪਤਾ ਲੱਗਾ ਉਸਨੇ ਮਿਸਟਰ ਕੌਲ ਨੂੰ ਭੇਜਿਆ ਟਾਂਕੇ ਲਾ ਦਿੱਤੇ ਅਤੇ ਪਰ ਇਹ ਗੱਲ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਪਤਾ ਲੱਗੀ ਕਹਿਣ ਲੱਗਾ ਮਹਾਰਾਜ ਹੁਣ ਮੇਰੇ ਤੋਂ ਜਿਹੜਾ ਉਹ ਮਰਨ ਲੱਗਾ ਦੂਜਾ ਜਿਹੜਾ ਸੀਗਾ ਇੱਕ ਤਾਂ ਝਟਕਾ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਅੰਦਰਲਾ ਜਮਸ਼ੈਦ ਖਾਂ ਰੌਲਾ ਪੈ ਗਿਆ ਤਾਂ ਬਾਹਰਲਾ ਜਿਹੜਾ ਸੀ ਗੁਲਖਾਂ ਸਿੰਘਾਂ ਦੇ ਹੱਥ ਆ ਗਿਆ ਮਰਨ ਤੋਂ ਪਹਿਲਾਂ ਉਸਨੇ ਦੱਸ ਦਿੱਤਾ ਕਿ ਸਾਨੂੰ ਵਜ਼ੀਰ ਖਾਂ ਸਰਹੰਦ ਦੇ ਸੂਬੇਦਾਰ ਨੇ ਘੱਲਿਆ ਠੀਕ ਸੋ ਉੱਥੋਂ ਇੰਡੀਕੇਸ਼ਨ ਜਿਹੜੀ ਮਿਲੀ ਉਸ ਤੋਂ ਬਾਅਦ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਪ੍ਰਣ ਕੀਤਾ ਕਿ ਮੈਂ ਇਹਦਾ ਬਦਲਾ ਖੜਕਾਉਣੀ ਮੈਂ ਠੀਕ ਲੈਣੇ ਜੀ ਛੋਟੀ ਜਿਹੀ ਬ੍ਰੇਕ ਵਾਪਸ ਆ ਕੇ ਇਸ ਤੋਂ ਬਾਅਦ ਜੋ ਉਹ ਸਰਹੰਦ ਜਾ ਕੇ ਅਤੇ ਹੋਰ ਥਾਵਾਂ ਦੇ ਉੱਤੇ ਜੋ ਕਾਮਯਾਬੀਆਂ ਮਿਲੀਆਂ ਉਹਨਾਂ ਨੂੰ ਉਹਦੇ ਸੰਬੰਧ ਵਿੱਚ ਹੋਰ ਜਾਣਕਾਰੀ ਲੈਣੇ ਇਸ ਛੋਟੀ ਜਿਹੀ ਬ੍ਰੇਕ ਠੀਕ ਹੈ ਵੈਲਕਮ ਟੂ ਹੇਅਰ ਮੋਟਰਸ ਮੈਂ ਸਾਰਿਆਂ ਨੂੰ ਸੱਦਾ ਦਿੰਦਾ ਵੀ ਤੁਸੀਂ ਇੱਕ ਵਾਰੀ ਆਣ ਕੇ ਸਾਡਾ ਨਵਾਂ ਸ਼ੋਰੂਮ ਦੇਖੋ ਸਾਡੇ ਸ਼ੋਰੂਮ ਅਰਗਾ ਸ਼ੋਰੂਮ ਇੱਥੇ ਇੰਡਸਟਰੀ ਕੋ ਕਿਸੇ ਕੋ ਹੈ ਨਹੀਂ ਗਾ ਇਹ ਇੰਨਾ ਵਧੀਆ ਸ਼ੋਰੂਮ ਆ ਕਿ ਦੇਖਣ ਵਾਲਾ ਆ ਤੁਸੀਂ ਆਣ ਕੇ ਸਾਡੇ ਨਾਲ ਜੇ ਕੋਈ ਫਾਈਨਾਂਸ ਦੀ ਸਲਾਹ ਲੈਣੀ ਆ ਜਾਂ ਫਾਈਨਾਂਸ ਕਰਨਾ ਇੱਕ ਵਾਰੀ ਸਾਡੇ ਕੋਲ ਜ਼ਰੂਰ ਆਓ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਡੀ ਪੇਮੈਂਟ ਘੱਟ ਬਣਾ ਕੇ ਵਧੀਆ ਰੇਟ ਲੈ ਕੇ ਇੱਕ ਘੰਟੇ ਵਿੱਚ ਪ੍ਰੂਵ ਕਰਕੇ ਗੱਡੀ ਦੇ ਕੇ ਤੁਹਾਨੂੰ ਅਸੀਂ ਘਰ ਭੇਜਾਂਗੇ ਯਾਨੀ ਕੇਵਲ ਸਿੰਘ ਨਿਰਦੋਸ਼ ਸਾਡੇ ਨਾਲ ਸਾਂਝ ਪਾ ਰਹੇ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਜੀਵਨ ਦੇ ਸੰਬੰਧ ਵਿੱਚ ਆਓ ਹੋਰ ਇਨਫੋਰਮੇਸ਼ਨ ਲੈਣੇ ਜੀ ਭਾਈ ਸਾਹਿਬ ਸੋ ਨੰਦੇੜ ਤੋਂ ਜਦੋਂ ਗੁਰੂ ਸਾਹਿਬ 'ਤੇ ਹਮਲਾ ਹੋਇਆ ਉਸ ਤੋਂ ਬਾਅਦ ਪ੍ਰਣ ਕਰ ਲਿਆ ਬਾਬਾ ਬੰਦਾ ਸਿੰਘ ਬਹਾਦਰ ਨੇ ਕਿ ਮੈਂ ਵਜ਼ੀਰ ਖਾਨ ਦੇ ਖਿਲਾਫ਼ ਇਹ ਜੰਗ ਛੇੜਾਂਗਾ ਤੋ ਉਸ ਤੋਂ ਬਾਅਦ ਫਿਰ ਉਹ ਇਮੀਡੀਏਟਲੀ ਉੱਥੇ ਆ ਜਾਂਦੇ ਨੇ ਜੀ ਉਸ ਵੇਲੇ ਹੁਣ ਗੁਰੂ ਸਾਹਿਬ ਜੀ ਨੇ ਵੀ ਵੇਖ ਲਿਆ ਕਿ ਬਹਾਦਰ ਸ਼ਾਹ ਤਾਂ ਗੋਗਲਗਾਂ ਤੋਂ ਮਿੱਟੀ ਝਾੜ ਰਿਹਾ ਜੀ ਕਰਨਾ ਇਹਨਾਂ ਕੱਖ ਨਹੀਂ ਅਤੇ ਇੱਧਰ ਹਮਲਾ ਹੋ ਗਿਆ ਸੀ ਅਤੇ ਬਾਬਾ ਬੰਦਾ ਸਿੰਘ ਬਹਾਦਰ ਤਾਜ਼ਾ ਸਿੰਘ ਬਣਿਆ ਸੀਗਾ ਜੋਸ਼ ਇਹਦੇ ਵਿੱਚ ਭਗਤੀ ਪਹਿਲਾਂ ਸੀ ਸ਼ਕਤੀ ਖੰਡੇ ਬਾਟੇ ਦੇ ਅੰਮ੍ਰਿਤ ਨੇ ਦੇ ਦਿੱਤੀ ਤਾਂ ਇਹਦੇ ਕੋਲ ਹੁਣ ਇਹ ਤਾਂ ਮਹਾਰਾਜ ਦੇ ਕੋਲ ਬੇਨਤੀ ਕੀਤੀ ਕਿ ਮਹਾਰਾਜ ਵੀ ਹੁਣ ਤੁਸੀਂ ਰੋਕੋ ਨਾ ਵੀ ਇਹ ਗੱਲ ਨੂੰ ਕਿਸੇ ਕੰਢੇ ਲੱਗਣ ਦਿਓ ਅਤੇ ਫਿਰ ਗੁਰੂ ਮਹਾਰਾਜ ਨੇ ਕਿਹਾ ਵੀ ਠੀਕ ਆ 25 ਸਿੰਘ ਮਹਾਰਾਜ ਨੇ ਦਿੱਤੇ ਇਹਨੂੰ ਤਾਂ ਇੱਥੇ ਇੱਕ ਸਵਾਲ ਪੈਦਾ ਹੁੰਦਾ ਬਈ ਉਸ ਵੇਲੇ ਭਾਈ ਦਇਆ ਸਿੰਘ ਜੀ ਅਤੇ ਜਦੋਂ ਮਹਾਰਾਜ ਇੱਧਰ ਨੂੰ ਆਏ ਭਾਈ ਦਇਆ ਸਿੰਘ ਜੀ ਧਰਮ ਸਿੰਘ ਸੀਗੇ ਰਾਈਟ ਸੋ ਉਹੀ ਗੱਲ ਮੇਰਾ ਵੀ ਇਹੀ ਸਵਾਲ ਸੀ ਕਿ ਹੋਰ ਵੀ ਬਹੁਤ ਸਾਰੇ ਉੱਥੇ ਯੋਧੇ ਹੈਗੇ ਸੀ ਸੋ ਬਾਬਾ ਬੰਦਾ ਸਿੰਘ ਬਹਾਦਰ ਨੂੰ ਹੀ ਕਿਉਂ ਚੁਣਿਆ ਕਿਉਂਕਿ ਅਜੇ ਗੁਰੂ ਸਾਹਿਬ ਨੂੰ ਕੋਈ ਬਹੁਤਾ ਇੰਨਾ ਤਾਲਮੇਲ ਨਹੀਂ ਸੀ ਹਾਂ ਗੁਰੂ ਸਾਹਿਬ ਨੇ ਉਸਨੂੰ ਆਪਣਾ ਬੰਦਾ ਬਣਾ ਲਿਆ ਸੀ ਲੇਕਿਨ ਹੋਰ ਵੀ ਬੜੇ ਜਰਨੈਲ ਸੀ ਉੱਥੇ ਹੋਰ ਬੜੇ ਯੋਧੇ ਹੈਗੇ ਸੀ ਸੋ ਇਹਨਾਂ ਨੂੰ ਹੀ ਕਿਉਂ ਚੁਣਿਆ ਗਿਆ ਹਾਂਜੀ ਉਹ ਤਾਂ ਦੇਖੋ ਮੈਂ ਜਿਹੜੀ ਗੱਲ ਮੈਂ ਸੋਚੀ ਹੈ ਮੇਰੇ 'ਤੇ ਜਦੋਂ ਮੈਂ ਕਿਤਾਬ ਲਿਖ ਰਿਹਾ ਸਾਂ ਇੱਕ ਵਾਰੀ ਮੇਰੇ 'ਤੇ ਸਵਾਲ ਵੀ ਕੀਤਾ ਗਿਆ ਸੀ ਜੀ ਉਹ ਗੱਲ ਇਹ ਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਹੁਣ ਗੱਲ ਟੁੱਟ ਗਈ ਸੀ ਤੇ ਆਹ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਵਾਪਸ ਸਕਦੇ ਸਨ ਜੀ ਜਦੋਂ ਗੱਲੇ ਟੁੱਟ ਗਈ ਜੁਲਮ ਦੇ ਖਿਲਾਫ਼ ਮਹਾਰਾਜ ਨੇ ਤਲਵਾਰ ਉਠਾਈ ਸੀ ਲੜਾਈ ਖਤਮ ਤੇ ਨਹੀਂ ਸੀ ਕਰ ਦਿੱਤੀ ਜੀ ਹਾਂਜੀ ਸਮਾਂ ਆਇਆ ਸੀਗਾ ਤੇ ਜਦੋਂ ਹੁਣ ਦੇਖਿਆ ਵੀ ਬਹਾਦਰ ਸ਼ਾਹ ਵੀ ਕੋਈ ਕੁਝ ਨਹੀਂ ਕਰ ਰਿਹਾ ਤੇ ਐਕਸ਼ਨ ਤੇ ਲੈਣਾ ਹੀ ਲੈਣਾ ਸੀ ਪਰ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬੜੀ ਦੂਰ ਅੰਦੇਸ਼ਤਾ ਸੀ ਕਿ ਉਹਨਾਂ ਨੂੰ ਤਾਂ ਦੋ ਖੱਤੇ ਵੀ ਨਹੀਂ ਸੀ ਟੱਪਣ ਦੇਣਾ ਕਿਉਂਕਿ ਪਲ ਪਲ ਦੀ ਖਬਰ ਜਿਹੜੀ ਬਾਦਸ਼ਾਹ ਦੇ ਕੋਲ ਪਹੁੰਚ ਰਹੀ ਸੀ ਅਤੇ ਉਸ ਸਮੇਂ ਭਾਈ ਦਇਆ ਸਿੰਘ ਧਰਮ ਸਿੰਘ ਸੀਗੇ ਪੰਜਾਂ ਪਿਆਰਿਆਂ 'ਚੋਂ ਅਤੇ ਇੱਕ ਪਰਿਵਾਰ ਦੇ ਤਿੰਨ ਜੀ ਬਾਬਾ ਵਿਨੋਦ ਸਿੰਘ ਜੀ ਉਹਨਾਂ ਦਾ ਪੁੱਤਰ ਬਾਬਾ ਕਾਹਨ ਸਿੰਘ ਉਹਨਾਂ ਦਾ ਪੁੱਤਰ ਮੀਰੀ ਸਿੰਘ ਜਾਣੀ ਤਿੰਨ ਪੁਸ਼ਤਾਂ ਇਹ 63 ਗੁਰੂ ਅੰਗਦ ਦੇਵ ਜੀ ਦੇ ਖਾਨਦਾਨ ਵਿੱਚੋਂ ਸਨ ਔਰ ਪੁਰਾਤਨ ਨਾਲ ਮਹਾਰਾਜ ਦੇ ਨਾਲ ਪੰਜਾਬ ਤੋਂ ਇੱਥੇ ਆਏ ਸਨ ਇਹ ਤਿੰਨ ਸ਼ਖਸੀਅਤਾਂ ਸੀਗੀਆਂ ਬਾਬਾ ਵਿਨੋਦ ਸਿੰਘ ਜਿਹੜਾ ਸੀ ਬਜ਼ੁਰਗ ਸੀਗੇ ਇਹ ਕੁਦਰਤੀ ਤੌਰ 'ਤੇ ਉਹਨਾਂ ਦੇ ਮਨ ਵਿੱਚ ਵੀ ਹੈ ਵੀ ਇਸ ਅਨਨੋਨ ਬੰਦੇ ਨੂੰ ਮਹਾਰਾਜ ਨੇ ਦੇ ਦਿੱਤੀ ਆ ਕਮਾਂਡ ਪਰ ਉਹਦਾ ਕਾਰਨ ਇਹ ਸੀ ਕਿ ਨੋਨ ਬੰਦਾ ਜਿਹੜਾ ਜਾਣਕਾਰ ਬੰਦਾ ਚਾਹੇ ਪੰਜਾਂ ਪਿਆਰਿਆਂ 'ਚ ਚਾਹੇ ਗੁਰੂ ਸਾਹਿਬ ਦੇ ਜਰਨੈਲਾਂ ਵਿੱਚ ਆ ਜੇ ਪਤਾ ਲੱਗ ਜਾਂਦਾ ਤਾਂ ਉਹਨਾਂ ਨੂੰ ਤਾਂ ਕਿਸੇ ਨੇ 2 ਮੀਲ ਵੀ ਨਹੀਂ ਸੀ ਜਾਣ ਦੇਣਾ CID ਨੇ ਖਬਰਾਂ ਦੇ ਦੇਣੀਆਂ ਸੀ ਉਹੀ ਬੰਦਾ ਜਾ ਸਕਦਾ ਸੀ ਪੰਜਾਬ ਪਹੁੰਚ ਸਕਦਾ ਜਿਹਨੂੰ ਜਿਹਦੇ ਬਾਰੇ ਕਿਸੇ ਨੂੰ ਅਜੇ ਕੋਈ ਪਤਾ ਹੀ ਨਹੀਂ ਵੀ ਕੌਣ ਹੈਗਾ
ਤਾਂ ਬਾਬਾ ਬੰਦਾ ਸਿੰਘ ਬਹਾਦਰ ਪੰਜੀਆਂ ਸਿੰਘਾਂ ਦੇ ਨਾਲ ਉੱਥੋਂ ਚੱਲੇ ਨੇ ਅਤੇ ਚੱਲਦੇ ਮਹਾਰਾਜ ਨੇ ਕੁਝ ਹੁਕਮਨਾਮੇ ਵੀ ਪੰਜਾਬ ਦੇ ਸਿੱਖਾਂ ਨੂੰ ਲਿਖ ਦਿੱਤੇ, ਚਿੱਠੀਆਂ ਲਿਖਤੀਆਂ, ਅਤੇ ਇਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਿੰਘਾਂ ਦੇ ਕੋਲੋਂ ਨਾਲੇ ਦੇ ਇਤਿਹਾਸ ਸੁਣਦਾ ਆਇਆ। ਰਾਈਟ, ਪਹਿਲਾਂ ਤੈਨੂੰ ਕੋਈ ਪਤਾ ਹੀ ਨਹੀਂ ਸੀਗਾ, ਅਤੇ ਜਿੱਦਾਂ ਜਦੋਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਦਾ ਪਤਾ ਲੱਗਾ, ਗੁਰੂ ਗੋਬਿੰਦ ਸਿੰਘ ਜੀ 'ਤੇ ਹਮਲਾ ਤਾਂ ਇਹਦੀਆਂ ਅੱਖਾਂ ਦੇ ਸਾਹਮਣੇ ਹੋਇਆ ਸੀਗਾ, ਹੁਣ ਜਦੋਂ ਪੁਰਾਣਾ ਇਤਿਹਾਸ ਵੀ ਸਾਰਾ ਇਹਨੂੰ ਪਤਾ ਲੱਗਾ ਤਾਂ ਇਹਦਾ ਜੋਸ਼ ਉਬਾਲੇ ਖਾਣ ਲੱਗ ਪਿਆ ਵੀ ਕਿਹੜੀ ਘੜੀ ਮੈਂ ਪਹੁੰਚਾਂ। ਇਹ ਪਹੁੰਚ ਕੇ ਬਾਂਗਰ ਦੇ ਸੇਰੀ ਖੰਡਾ ਪਿੰਡ ਹੈ ਪਾਣੀਪਤ ਦੇ ਕੋਲ, ਉੱਥੇ ਬਾਬਾ ਜੀ ਨੇ ਫਿਰ ਪੰਜਾਬ ਦੇ ਸਿੱਖਾਂ ਨੂੰ ਚਿੱਠੀਆਂ ਲਿਖੀਆਂ, ਗੁਰੂ ਗੋਬਿੰਦ ਸਿੰਘ ਜੀ ਹੁਕਮਨਾਮੇ ਵੀ ਭੇਜੇ ਵੀ ਜੇ ਆਓ ਹੁਣ ਸਮਾਂ, ਗੁਰੂ ਸਾਹਿਬ ਜੀ ਦੇ ਦੇ ਉੱਤੇ ਇੱਦਾਂ ਹਮਲਾ ਹੋਇਆ ਉੱਥੇ ਦੱਖਣ ਦੇ ਵਿੱਚ, ਅਤੇ ਉਹਨਾਂ ਤੋਂ ਹੁਣ ਦੇਖੋ ਜਿਹੜਾ ਪੰਜਾਬ ਦੀ ਧਰਤੀ ਹੈ ਜੀ ਤੱਤਾ ਲਹੂਗਾ, ਅੱਜ ਵੀ ਪੰਜਾਬ ਦੇ ਵਿੱਚ ਉਹੀ ਲੀਡਰ ਪੰਜਾਬੀਆਂ ਨੂੰ ਖਾਸ ਤੌਰ 'ਤੇ ਨੌਜਵਾਨਾਂ ਨੂੰ ਪਸੰਦ ਆਉਂਦਾ ਜਿਹੜਾ ਤੱਤਾ ਆ, ਠੀਕ, ਕਿਉਂਕਿ ਸਾਡਾ ਬਲੱਡ ਜਿਹੜਾ ਹੈ ਨਾ, ਜਿੰਨੇ ਹਮਲੇ ਹੋਏ ਨੇ ਉਹ ਸਾਰੇ ਪੰਜਾਬ ਰਾਹੀਂ ਬਾਹਰੋਂ ਮੁਗਲਾਂ ਦੇ ਹੋਏ ਨੇ, ਸੋ ਇੱਥੇ ਦੇ ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹੰਮਾ, ਅਤੇ ਜਿਹੜਾ ਕੋਈ ਸ਼ਾਂਤਮਈ ਵਾਲਾ ਲੀਡਰ ਹੈ ਉਹ ਤਾਂ ਪਸੰਦ ਨਹੀਂ ਆਉਂਦਾ, ਜਿਹੜਾ ਵੀ ਕੋਈ ਤੱਤੇ ਖਿਆਲ ਦਿੰਦਾ ਉਹ ਪੰਜਾਬ ਦੇ ਲੋਕ ਝੱਟ ਉਹਨੂੰ ਹੱਥਾਂ 'ਤੇ ਚੁੱਕ ਲੈਂਦੇ ਨੇ। ਹੁਣ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਚਿੱਠੀਆਂ ਲਿਖੀਆਂ ਪੰਜਾਬ ਵੀ 'ਤੇ ਅੱਗ ਲੱਗ ਗਈ, ਅਤੇ ਹੋਇਆ ਕਿ ਸਭ ਤੋਂ ਪਹਿਲਾਂ 25-23 ਸਿੰਘਾਂ ਦੇ ਨਾਲ ਖੰਨੇ ਦੇ ਕੋਲ ਪਿੰਡ ਆ ਸਲੋਦੀ ਸਰਦਾਰਾਂ ਦੀ, ਇੱਥੋਂ ਦੇ ਭਾਈ ਆਲੀ ਸਿੰਘ ਅਤੇ ਮਾਲੀ ਸਿੰਘ ਇਹ ਵਜ਼ੀਰ ਖਾਂ ਦੇ ਕੋਲ ਨੌਕਰ ਸਨ, ਅਤੇ ਉਸਨੇ ਮਿਹਣਾ ਮਾਰਿਆ ਵੀ ਤੁਹਾਡਾ ਸੁਣਿਆ ਤੁਹਾਡੇ ਗੁਰੂ ਨੇ ਇੱਕ ਬੰਦਾ ਭੇਜਿਆ ਹੈਗਾ, ਖਬਰਾਂ ਤਾਂ ਪਹੁੰਚ ਗਈਆਂ ਸੀ ਵੀ ਉਹ ਆ ਰਿਹਾ ਹੈਗਾ, ਵੀ ਕਹਿੰਦਾ ਗੁਰੂ ਗੋਬਿੰਦ ਸਿੰਘ ਤਾਂ ਕੱਢਿਆ ਤਾਂ ਦੱਖਣ ਚੱਲੇ ਗਿਆ, ਤੁਹਾਡੇ ਬੰਦੇ ਨੂੰ ਤਾਂ ਮੈਂ ਧਰਤੀ 'ਚ ਉੱਥੇ ਦੱਬੂ ਜਿੱਥੇ ਕੋਈ ਕੱਢ ਨਾ ਸਕੇ, ਅਤੇ ਵੀ ਤੁਸੀਂ ਇੱਥੇ ਕੀ ਕਰਦੇ ਆ, ਅਤੇ ਇਹਨੇ ਕਿਤੇ ਆਲੀ ਸਿੰਘ ਵੀ ਗਰਮ ਹੋ ਗਿਆ ਵੀ ਸਮਾਂ ਆਇਆ ਤਾਂ ਦੱਸਾਂਗੇ, ਇਹਨੂੰ ਕੈਦ ਕਰ ਦਿੱਤਾ। ਕਿਸੇ ਤਰੀਕੇ ਨਿਕਲ ਕੇ ਇਹ ਸਭ ਤੋਂ ਪਹਿਲਾਂ 23 ਸਿੰਘਾਂ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਕੋਲ ਪਹੁੰਚਣ ਵਾਲੇ ਇਹ ਨੇ। ਉਸ ਤੋਂ ਬਾਅਦ ਮਾਲਵੇ ਦੇ ਭਾਈ ਫਤਿਹ ਸਿੰਘ ਸਿੱਧੂ, ਉਹ ਪਰਿਵਾਰ ਭਾਈ ਕਰਮ ਸਿੰਘ, ਧਰਮ ਸਿੰਘ ਰੂਪੇ ਵਾਲੇ ਅਤੇ ਦੂਜੇ ਜਿਹੜੇ ਸਨ ਇਹ ਪਰਿਵਾਰ ਜਿਹੜੇ ਭਾਈ ਤਲੋਕ ਸਿੰਘ, ਰਾਮ ਸਿੰਘ ਜਿਹੜੇ ਮਹਾਰਾਜ ਪਟਿਆਲਾ ਦੇ ਖਾਨਦਾਨ ਦੇ, ਇਹ ਆਪ ਤੇ ਨਹੀਂ ਗਏ। ਜੋ ਤੁਸੀਂ ਇਤਿਹਾਸ ਪੜੋਗੇ ਤੁਸੀਂ ਇਹ, ਚਾਹੇ ਅਬਦਾਲੀ ਦਾ ਹਮਲਾ ਹੋਇਆ, ਵੱਡਾ ਘੱਲੂਘਾਰਾ ਹੋਇਆ, ਇਹ ਨਰਲੇ ਪਏ ਰਹੇ ਆ, ਹਾਲਾਂਕਿ ਗੁਰੂ ਸਾਹਿਬ ਜੀ ਸਿੱਖ ਸੀਗੇ, ਸੋ ਇਹਨਾਂ ਨੇ ਰਾਸ਼ਤ ਪਾਣੀ ਭੇਜ ਦਿੱਤਾ, ਕੋਈ ਤਨਖਾਹ ਭੇਜ ਦੀ, ਆਪ ਨਹੀਂ ਗਏ। ਅਤੇ ਇਸ ਤਰ੍ਹਾਂ ਮਾਲਵਾ ਜਿਹੜਾ ਸੀਗਾ ਉਹ ਸਾਰਾ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਸਿਰੀ ਖੰਡੇ ਇਕੱਠਾ ਹੋਣਾ ਸ਼ੁਰੂ ਹੋ ਗਿਆ। ਲੇਕਿਨ ਦੁਆਬੇ ਅਤੇ ਮਾਝੇ ਦੇ ਸਤਲੁਜ ਦਰਿਆ ਪੈਂਦਾ ਸੀ, ਵਜ਼ੀਰ ਖਾਂ ਨੇ ਇਹ ਦੋ ਪੱਤਣ ਸਤਲੁਜ ਦਾ ਜਿਹੜਾ ਲੁਧਿਆਣੇ ਕੋਲ ਅਤੇ ਰੋਪੜ ਦੇ ਕੋਲ, ਇਹ ਇਹਨਾਂ ਦੇ ਉੱਤੇ ਪਹਿਰੇ ਲਾ ਦਿੱਤੇ ਵੀ ਕੋਈ ਦੁਆਬੇ ਦੇ ਤਾਂ ਮਾਝੇ ਸਿੰਘ ਨਾ ਆ ਸਕਣ, ਤੋ ਇਹ ਸਿੰਘ ਕੀਰਤਪੁਰ ਇਕੱਠੇ ਹੋਣੇ ਸ਼ੁਰੂ ਹੋ ਗਏ। ਅਤੇ ਇਹਨਾਂ ਸਿੰਘਾਂ ਨੂੰ ਜਿਹੜੇ ਸਿਰੀ ਖੰਡੇ ਇਕੱਠੇ ਹੋਏ ਉਹਨਾਂ ਦੇ ਨਾਲ ਬਾਬਾ ਜੀ ਨੇ ਇੱਧਰ ਕੈਥਲ ਨੂੰ ਲੁੱਟਿਆ, ਦੂਜੇ ਨੂੰ ਕਰਦੇ ਕਰਦੇ ਸਮਾਣੇ ਦੇ ਉੱਤੇ ਆ ਪਏ। ਰਾਈਟ, ਸਮਾਣੇ ਦਾ ਕਾਰਨ ਇਹ ਸੀਗਾ ਕਿ ਉਸ ਜ਼ਮਾਨੇ ਵਿੱਚ ਉੱਥੇ 22 ਝੰਡੇ ਸੀ, ਜਾਣੀ 22 ਬੰਦੇ ਉਹ ਜਿਹੜੇ ਲੱਖਪਤੀ ਸੀ, ਅਮੀਰ ਸੀਗੇ, ਜਿਹਨਾਂ ਨੂੰ ਉੱਤੇ ਝੰਡੇ ਲਾਉਣ ਦਾ ਸੀਗਾ। ਦੂਸਰੀ ਗੱਲ ਇਹ ਹੈ ਕਿ ਜਿਸ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਿਸ ਜਲਾਦ ਨੇ ਸ਼ਹੀਦ ਕੀਤਾ ਜਲਾਲੋਦੀਨ, ਉਹ ਵੀ ਸਮਾਣੇ ਦਾ ਸੀ। ਸਾਸ਼ਲ ਬੇਗ ਅਤੇ ਬਾਸ਼ਲ ਬੇਗ ਜਿਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਸ਼ਹੀਦ ਕੀਤਾ, ਉਹ ਵੀ ਸਮਾਣੇ ਦੇ ਰਹਿਣ ਵਾਲੇ ਸਨ। ਜਿਹੜਾ ਕਾਜ਼ੀ ਸੀ ਜਿਸ ਨੇ ਫਤਵਾ ਦਿੱਤਾ ਉਹ ਵੀ ਸਮਾਣੇ ਦਾ ਰਹਿਣ ਵਾਲਾ ਸੀ। ਸੋ ਸਭ ਤੋਂ ਵੱਡਾ ਨਜ਼ਲਾ ਜਿਹੜਾ ਉਹ ਸਮਾਣੇ ਉੱਤੇ ਚੜਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਸਮਾਣੇ ਦੀ ਇੱਟ ਨਾਲ ਇੱਟ ਖੜਕਾ ਦਿੱਤੀ, ਸਾਰੇ ਨੇਸ ਤੋਂ ਨਬੂਦ ਕਰ ਦਿੱਤੇ। ਜਿੱਤਣ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਥੋਂ ਦਾ ਜਿਹੜਾ ਨਵਾਬ, ਇਹ ਜਾਣੀ ਜਿੱਦਾਂ ਕਮਿਸ਼ਨਰੀ ਹੁੰਦੀ ਹੈ ਨਾ, ਇੱਦਾਂ ਸੂਬਾ ਨਹੀਂ ਸੀ ਕਮਿਸ਼ਨਰੀ ਦੇ ਤੌਰ 'ਤੇ, ਇਹ ਸਮਾਣੇ ਦੇ ਵਿੱਚ ਇਹ ਜਿਹੜਾ ਇਲਾਕਾ ਸਾਰਾ ਸੀ ਇਹ ਫਤਿਹ ਸਿੰਘ ਸਿੱਧੂ ਨੂੰ ਉਹਨਾਂ ਨੇ ਇੱਥੇ ਦਾ ਨਵਾਬ ਬਣਾ ਦਿੱਤਾ। ਇਸ ਤੋਂ ਬਾਅਦ ਫਿਰ ਬਾਬਾ ਬੰਦਾ ਸਿੰਘ ਜੀ ਚੱਲਦੇ ਗਏ ਸਡੌਰਾ, ਆਪਣੇ ਸ਼ਾਹਬਾਦ ਲੁੱਟਿਆ ਅਤੇ ਇੱਧਰਲੇ ਪਾਸੇ ਕਰਦੇ ਕਰਦੇ ਜਾ ਪਹੁੰਚੇ ਸਡੌਰੇ। ਸਡੌਰੇ ਦਾ ਜਿਹੜਾ ਉਸਮਾਨ ਖਾਨ ਸੀਗਾ, ਇਸ ਨੇ ਪੀਰ ਬੁੱਧੂ ਸ਼ਾਹ ਦੇ ਪਰਿਵਾਰ ਨੂੰ ਜਿਉਂਦਿਆਂ ਸਾੜ ਦਿੱਤਾ ਸੀ, ਇਸ ਨੇ ਭੰਗਾਣੀ ਦੇ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦਿੱਤਾ ਸੀ। ਹੁਣ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਾਂ ਉਹ ਬੰਦਾ ਰੜਕਣਾ ਸੀ ਜਿਸ ਨੇ ਗੁਰੂ ਪਰਿਵਾਰ ਨੂੰ ਜਾਂ ਉਹਨਾਂ ਦੇ ਹਮਾਇਤੀਆਂ ਨੂੰ ਸਜ਼ਾਵਾਂ ਦਿੱਤੀਆਂ ਸੀ। ਸੋ ਦੂਜਾ ਸਾਰਿਆਂ ਤੋਂ ਵੱਡਾ ਨਜ਼ਲਾ ਸਡੌਰੇ ਚੜਿਆ, ਸਾਰੇ ਬੁਲਾ ਲਏ ਉਹ ਲੋਕ ਜਿੰਨੇ ਕਾਜ਼ੀ ਮੁੱਲਾਂ ਜੋ ਵੀ ਸੀਗੇ ਜਿਹੜੇ, ਅਤੇ ਇੱਕ ਭਾਣਾ ਇਹ ਵਰਤਿਆ ਕਿ ਉਹਨਾਂ ਨੇ ਚਲਾਕੀ ਖੇਡੀ ਬਾਬਾ ਬੰਦਾ ਸਿੰਘ ਦੇ ਨਾਲ, ਜੇ ਸਾਰੇ ਇਕੱਠੇ ਹੋ ਕੇ ਕਹਿਣਗੇ ਮਹਾਰਾਜ ਤਾਂ ਤੁਹਾਡੀ ਰਿਆਇਤ ਆ, ਜੋ ਕੁਛ ਮੈਂ ਤੁਹਾਡੇ ਨਾਲ ਹੈ ਜਿਹਨਾਂ ਜ਼ੁਲਮ ਕੀਤਾ
ਤਾਂ ਨਾਲ ਕੋਈ ਗੱਲੀਂ ਬਾਤੀ ਪਾ ਲਿਆ ਆ ਜਾਓ ਸਾਡੀ ਪ੍ਰਾਹੁਣ ਚਾਣੀ ਮਾਰੋ ਅਤੇ ਨਾਲ ਹੀ ਇੱਕ ਚਿੱਠੀ ਵਜ਼ੀਰ ਖਾਂ ਨੂੰ ਲਿਖ ਦਿੱਤੀ ਕਿ ਇੱਥੇ ਬੰਦਾ ਸਿੰਘ ਸਾਡੇ ਕੋਲ ਅਸੀਂ ਗੱਲੀਂ ਬਾਤੀ ਪਾਇਆ ਵੀ ਤੂੰ ਫੌਜ ਲੈ ਕੇ ਆ ਜਾ ਅਤੇ ਇੱਥੇ ਖਤਮ ਕਰ ਦਾਂਗੇ। ਉਹ ਬੰਦਾ ਜਦੋਂ ਜਾ ਰਿਹਾ ਸੀਗਾ ਤਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਇੱਕ ਬੰਦਾ ਜਿਹੜਾ ਊਠ ਚਾਰ ਰਿਹਾ ਸੀਗਾ ਉਹਦੇ ਕਿਸੇ ਗੁਆਂਢ ਦੇ ਖੇਤਾਂ ਵਿੱਚ ਊਠ ਪੈ ਗਿਆ ਤਾਂ ਉਸ ਇੱਕ ਬੰਦਾ ਜਿਹੜਾ ਚਿੱਠੀ ਲੈ ਕੇ ਜਾ ਰਿਹਾ ਸੀ ਇੱਕ ਬਾਂਸ ਦੀ ਡਾਂਗ ਸੀ ਉਹਦੇ ਵਿੱਚ ਚਿੱਠੀ ਪਾਈ ਹੋਈ ਸੀ ਉਹ ਉਹਦੇ ਕੋਲ ਡਾਂਗ ਲੈ ਲਈ ਜਦੋਂ ਊਠ ਦੇ ਮੂੰਹ ਤੇ ਮਾਰੀ ਉਹ ਡਾਂਗ ਵੱਢ ਗਈ ਤਾਂ ਉਹਦੇ ਵਿੱਚ ਚਿੱਠੀ ਨਿਕਲੀ ਉਹਨੂੰ ਲਿਆ ਕੇ ਬਾਬਾ ਬੰਦਾ ਸਿੰਘ ਦੇ ਦਿੱਤੀ ਫਿਰ ਬਾਬਾ ਬੰਦਾ ਸਿੰਘ ਨੇ ਸਾਰਿਆਂ ਨੂੰ ਇਕੱਠੇ ਕਰਕੇ ਆਖਿਆ ਵੀ ਜੋ ਦਗਾ ਕਰੇ ਵੀ ਤੁਹਾਡਾ ਕੁਰਾਨ ਸ਼ਰੀਫ ਉਹਦੇ ਬਾਰੇ ਕੀ ਕਹਿੰਦਾ ਇਸਲਾਮ ਕੀ ਕਹਿੰਦੇ ਕਹਿੰਦੇ ਉੱਥੇ ਮਾਰੋ ਜਿੱਥੇ ਪਾਣੀ ਨਾ ਮਿਲੇ ਅਤੇ ਬਾਬਾ ਜੀ ਨੇ ਫਿਰ ਉਹ ਚਿੱਠੀ ਕਰਕੇ ਹਨਾ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਪੀਰ ਬੁੱਧੂ ਸ਼ਾਹ ਦੀ ਹਵੇਲੀ ਵਿੱਚ ਇਹ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਸਾੜਿਆ ਸਲਮਾਨ ਖਾਨ ਨੂੰ ਜਾਂ ਉਹ ਸਜਦਾਨ ਜਿਹਨਾਂ ਨੇ ਇਹ ਕੁਛ ਕੀਤਾ ਸੀ ਇਸ ਤਰ੍ਹਾਂ ਕਰਦੇ ਕਰਦੇ ਜਿੱਤਾ ਜਿੱਤਦੇ ਇਹ ਛੱਤ ਬਨੂੜ ਆ ਗਏ ਅੱਛਾ ਜੀ ਇੱਥੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਚਿੱਠੀ ਲਿਖੀ ਲਾ ਵੀ ਮਿੱਤਰਾ ਤਕੜਾ ਹੋ ਜਾ ਮੈਂ ਆ ਰਿਹਾ ਅਤੇ ਉੱਧਰ ਸਿੰਘ ਵੀ ਜਿਹੜੇ ਕਜੀਚੀਆਂ ਲੈ ਰਹੇ ਸਨ ਕੀਰਤਪੁਰ ਜਿਹੜੇ ਇਕੱਠੇ ਹੋਏ ਸਨ ਉਹਨਾਂ ਨੇ ਵੀ ਇੱਕ ਫੈਸਲਾ ਕਰ ਲਿਆ ਵੀ ਹੁਣ ਕੋਈ ਰਾਹ ਨਹੀਂ ਕਿੰਨਾ ਚਾਹੀਦਾ ਇੱਥੇ ਬੈਠੇ ਰਹਾਂਗੇ ਵੀ ਜੇ ਸ਼ਹੀਦ ਹੋ ਜਾਵਾਂਗੇ ਦੇਖੀ ਜਾਊਗੀ ਉਹਨਾਂ ਨੇ ਮਲੇਰਕੋਟਲੀਆਂ ਉੱਤੇ ਹਮਲਾ ਕਰਕੇ ਅਤੇ ਪੱਤਣ ਉੱਤੇ ਆ ਕੇ ਅਤੇ ਇਹ ਸਾਰੇ ਪਾਰ ਹੋ ਗਏ ਮਲੇਰਕੋਟਲੀਆਂ ਨੂੰ ਮਾਰ ਦਿੱਤਾ ਉਹਨਾਂ ਦੀਆਂ ਤੋਪਾਂ ਵੀ ਹੱਥ ਵਿੱਚ ਆ ਗਈਆਂ ਇਹ ਛੱਤ ਦੇ ਸਾਰੇ ਜਣੇ ਛੱਤ ਬਨੂੜ ਜਿਹੜੇ ਆ ਇੱਥੇ ਪਹਿਲੇ ਇਕੱਠੇ ਹੋਏ ਆ ਅਤੇ ਛੱਤ ਤੋਂ ਬਾਅਦ ਬਨੂੜ ਦੇ ਉੱਤੇ ਜਿਹੜਾ ਹਮਲਾ ਕੀਤਾ ਉਹ ਪਹਿਲੀ ਵਾਰੀ ਇਹਨਾਂ ਨੇ ਇਕੱਠਿਆਂ ਨੇ ਕੀਤਾ ਉਸ ਤੋਂ ਬਾਅਦ ਫਿਰ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਜਿਹੜੀ ਲੜਾਈ ਹੋਈ ਦਸ ਪਈ ਹਾਂਜੀ 1780 ਈਸਵੀ ਨੂੰ 12 ਮਈ ਨੂੰ ਉੱਥੇ ਫਿਰ ਉਹ ਵਜ਼ੀਰ ਖਾਂ ਦੀਆਂ ਫੌਜਾਂ ਵੀ ਆ ਗਈਆਂ ਤਾਂ ਇਹਦੀਆਂ ਵੀ ਆ ਗਈਆਂ ਅਤੇ ਬੜਾ ਗਹਿ ਗੱਚ ਲੜਾਈ ਹੋਈ ਉਸ ਲੜਾਈ ਦੇ ਵਿੱਚ ਬਾਬਾ ਫਤਿਹ ਸਿੰਘ ਕਿਉਂਕਿ ਇੱਕ ਹੋਰ ਇਹ ਕੀਤਾ ਕਿ ਜਿਹੜਾ ਦੀਵਾਨ ਸੁੱਚਾ ਆਨੰਦ ਸੀਗਾ ਉਸਨੇ ਆਪਣਾ ਭਤੀਜਾ ਦੀਵਾਨ ਗੰਡਾ ਮੱਲ ਉਸ ਨੂੰ 1000 ਸਿਪਾਹੀ ਦੇ ਕੇ ਬਾਬਾ ਬੰਦਾ ਸਿੰਘ ਦੇ ਕੋਲ ਭੇਜ ਦਿੱਤਾ ਭਾਈ ਤੂੰ ਕਿਸ ਤਰੀਕੇ ਨਾਲ ਚੱਲੇ ਮੌਕਾ ਲੱਗੂਗਾ ਬੰਦਾ ਸਿੰਘ ਨੂੰ ਖਤਮ ਕਰ ਦੇ ਜੇ ਨਾ ਖਤਮ ਹੋਇਆ ਲੜਾਈ ਲੱਗੇ ਗਈ ਤਾਂ ਭੱਜਦੀ ਲੱਗੀ ਲੜਾਈ ਦੇ ਵਿੱਚੋਂ ਭੱਜ ਜਾਏ 1000 ਬੰਦਾ ਭੱਜੂਗਾ ਤਾਂ ਫੌਜ ਦੇ ਹੌਸਲੇ ਉੱਤੇ ਟੁੱਟ ਜਾਂਦੇ ਹੁਣ ਬਾਬਾ ਬੰਦਾ ਸਿੰਘ ਬਹਾਦਰ ਲਈ ਇੱਕ ਔਕੜੇ ਸੀ 1000 ਇਹ ਵੀ ਲੈ ਲਿਆ ਅਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ 3 ਤਰ੍ਹਾਂ ਦੀ ਸੀ ਇੱਕ ਤਾਂ ਉਹ ਜਿਹੜੇ ਅਣਖੀਲੇ ਸਿੰਘ ਸਨ ਜਿਹੜੇ ਜੁੜੇ ਦੂਜੇ ਸਨ ਜਿਹੜੇ ਆਪਣੇ ਲੁੱਟਣ ਵਾਲੇ ਲੁਟੇਰੇ ਲੋਕ ਵੀ ਉਹ ਤੁਹਾਨੂੰ ਪਤਾ ਉਦੋਂ ਇਕੱਠੇ ਹੋ ਜਾਂਦੇ ਆ ਤੀਜਾ ਸੀਗਾ ਇਹ ਗੰਡਾ ਮੱਲ ਜਿਹੜਾ ਸੀਗਾ ਇਹਦਾ 1000 ਬੰਦਾ ਹੁਣ ਦੋ ਬੰਦੇ 'ਤੇ ਤਾਂ ਆਸ ਨਹੀਂ ਕੀਤੀ ਇੱਕ ਹਿੱਸਾ ਸੀ ਜਿਹੜਾ ਖੜ ਕੇ ਲੜ ਸਕਦਾ ਸੀ ਅਤੇ ਹੁਣ ਜਦੋਂ ਭਖਦੀ ਲੜਾਈ ਵਿੱਚ ਗੰਡਾ ਮੱਲ ਜਿਹੜਾ ਸੀ ਦਾਦ ਉਹਦਾ ਲੱਗਾ ਨੂੰ ਜਦੋਂ ਭੱਜਿਆ ਤਾਂ ਉਹ ਬਾਜ ਸਿੰਘ ਦੇ ਹੱਥ ਆ ਗਿਆ ਉਹਨੂੰ ਉੱਥੇ ਖਤਮ ਕੀਤਾ ਅਤੇ ਫਿਰ ਵਜ਼ੀਰ ਖਾਂ ਜਿਹੜਾ ਸੀਗਾ ਉਹ ਹਾਥੀ ਉੱਤੇ ਚੜਿਆ ਸੀਗਾ ਅਤੇ ਮੁਕਾਬਲਾ ਬੜਾ ਗਹਿ ਗਿਆ ਸੀ ਅਤੇ ਉੱਥੋਂ ਆ ਕੇ ਇਹਨਾਂ ਦੀ ਲੜਾਈ ਆਸੂ ਚ ਤੀਰ ਚੱਲੇ ਅਤੇ ਵਜ਼ੀਰ ਖਾਂ ਭੁੱਜ ਡਿੱਗ ਗਿਆ ਉਸਨੇ ਵਾਰ ਕੀਤਾ ਅਤੇ ਬਾਬਾ ਫਤਿਹ ਸਿੰਘ ਸਿੱਧੂ ਨੇ ਪਹਿਲੀ ਤਲਵਾਰ ਦੀ ਲੜਾਈ ਬਾਜ ਸਿੰਘ ਦੇ ਨਾਲ ਹੋਈ ਆ ਜਦੋਂ ਬਾਜ ਸਿੰਘ 'ਤੇ ਵਾਰ ਕਰਨ ਲੱਗਾ ਤਾਂ ਉਦੋਂ ਫਤਿਹ ਸਿੰਘ ਨੇ ਇਹਦਾ ਸਿਰ ਵੱਢ ਦਿੱਤਾ ਯਾਨੀ ਇਹਨੂੰ ਸਿੱਟ ਦਿੱਤਾ ਤਾਂ ਇਹਦਾ ਫਿਰ ਇਸ ਨੂੰ ਅਲਕ ਬੈਠਕਿਆਂ ਦੇ ਮਗਰ ਪਾ ਕੇ ਇੱਥੇ ਲਿਆਂਦਾ ਫਿਰ ਸਰਹੰਦ ਦੀ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਟ ਨਾ ਇੱਟ ਖੜਕਾਈ ਤਾਂ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਜਿੱਤ ਕੇ ਵੀ ਆਪਣੇ ਨਾਂ ਨਹੀਂ ਲਵਾਇਆ ਇੱਥੇ ਦਾ ਬਾਬਾ ਬਾਜ ਸਿੰਘ ਨੂੰ ਬਣਾ ਦਿੱਤਾ ਬਾਬਾ ਵਿਨੋਦ ਸਿੰਘ ਜਿਹੜੇ ਜਿਹਨਾਂ ਮੈਂ ਜ਼ਿਕਰ ਕੀਤਾ ਉਹਨਾਂ ਨੂੰ ਥਨੇਸਰ ਅਤੇ ਕਰਨਾਲ ਦੇ ਦਿੱਤਾ ਅਤੇ ਭਾਈ ਰਾਮ ਸਿੰਘ ਬਾਬਾ ਬਾਜ ਸਿੰਘ ਦੇ ਭਰਾ ਸੀ ਉਹਨਾਂ ਨੂੰ ਉੱਥੇ ਦਾ ਬਣਾ ਦਿੱਤਾ ਹਾਕਮ ਨੈਬ ਬਣਾ ਦਿੱਤਾ ਆਹ ਬਾਬਾ ਬੰਦਾ ਸਿੰਘ ਨੇ ਕੋਈ ਵੀ ਰਾਈਟ ਲੇਕਿਨ ਇਹ ਇਲਜ਼ਾਮ ਜਿਹੜਾ ਲੱਗਦਾ ਹੈਗਾ ਉਹਨਾਂ ਦੇ ਉੱਤੇ ਕਿ ਉਹਨਾਂ ਨੇ ਇੱਕ ਸਮਾਂ ਆ ਗਿਆ ਸੀ ਜਦੋਂ ਕਿ ਉਹ ਆਪ ਰਾਜਪਾਲ ਪਾਠ ਲਈ ਜਿਹੜਾ ਹੈਗਾ ਸੀ ਉਹ ਆਪਣਾ ਚਾਹੁੰਦੇ ਹੈਗੇ ਸੀ ਅਖੀਰ ਵਿੱਚ ਕੀ ਸਿੱਖ ਇਤਿਹਾਸਕਾਰਾਂ ਨੇ ਜਾਂ ਕੀ ਸਿੱਖਾਂ ਨੇ ਉਹਨਾਂ ਨੂੰ ਜੋ ਉਹਨਾਂ ਦਾ ਬੰਦਾ ਯੋਗਦਾਨ ਜੋ ਉਹਨਾਂ ਨੇ ਕੀਤਾ ਸਿੱਖੀ ਵਾਸਤੇ ਕੀ ਉਹ ਦਿੱਤਾ ਇਹਦੇ ਮੁਤਾਲਕ ਅਖੀਰ ਵਿੱਚ ਕੀ ਕਹੋਗੇ ਤੁਸੀਂ ਨਹੀਂ ਦਿੱਤਾ ਜੀ ਜਦੋਂ ਹੁਣ ਬਰਾਗੀ ਬਣਾਉਂਦੇ ਤਾਂ ਸਾਨੂੰ ਦੁੱਖ ਲੱਗਦਾ ਠੀਕ ਹੈ ਨਾ ਜੀ ਲੇਕਿਨ ਸਾਨੂੰ ਝਾਤੀ ਮਾਰ ਜਾਂਦੀ ਅਸੀਂ ਅਸੀਂ ਬਾਬਾ ਬੰਦਾ ਸਿੰਘ ਨਾਲ ਕੀ ਇਨਸਾਫ ਕੀਤਾ ਹੈ ਜੇ ਬਾਬਾ ਬੰਦਾ ਸਿੰਘ ਨਾਲ ਸਾਹਿਬ ਦੇਖੋ ਮੈਂ ਇੱਕ ਘਟਨਾ ਛੋਟੀ ਜਿਹੀ ਦਾ ਜ਼ਿਕਰ ਕਰਕੇ ਖਤਮ ਕਰਾਂਗਾ ਜੀ ਜਦੋਂ ਗੁਰਦਾਸ ਨੰਗਲ ਦੀ ਗੜੀ ਵਿੱਚ ਆਖਰੀ ਘੇਰਾ 15 ਨਵੰਬਰ ਨੂੰ ਉੱਥੋਂ ਫੜਦੇ ਆ ਆਪਣੇ ਇਹਨਾਂ ਨੂੰ 1615 ਨੂੰ ਉਸ ਵੇਲੇ ਲੜਾਈ ਵਿੱਚ ਇਹੀ ਬਾਬਾ ਵਿਨੋਦ ਸਿੰਘ ਜਿਹਨਾਂ ਨੇ ਤੱਤ ਖਾਲਸਾ ਮਗਰੋਂ ਬਣਾ ਕੇ ਬਦਈਆ ਦੋ ਧੜੇ ਬਣੇ ਆ ਉਹਦਾ ਕਾਰਨ ਕੀ ਸੀ ਵੀ ਬਾਬਾ ਵਿਨੋਦ ਸਿੰਘ ਕਹਿੰਦੇ ਵੀ ਆਪਾਂ ਗੜੀ ਨੂੰ ਛੱਡ ਚੱਲੀਏ ਅਤੇ ਬਾਬਾ ਬੰਦਾ ਸਿੰਘ ਕਹਿੰਦੇ ਵੀ ਆਨੰਦਪੁਰ ਦਾ ਸਾਕਾ ਕਿਉਂ ਦੌੜਾਉਣ ਲੱਗੇ ਹੋ ਬਿਲਕੁਲ
ਉਦੋਂ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਵਿਦਾਵਾ ਦੇ ਕੇ ਜਾਣਾ ਵੀ ਤੁਸੀਂ ਵਿਦਾਵਾ ਦੇਣਾ ਤੁਹਾਡਾ ਵੀ ਜਿਹੜੇ ਬੰਦਿਆਂ ਨੇ ਜਿਹੜੇ ਸਿੰਘਾਂ ਨੇ ਮੇਰਾ ਸਾਥ ਦਿੱਤਾ ਅੱਜ ਇੰਨੇ ਨਟਾਲ ਹੋ ਚੁੱਕੇ ਨੇ ਉੱਠ ਨਹੀਂ ਸਕਦੇ ਉਹਨਾਂ ਦੀਆਂ ਲਾਸ਼ਾਂ 'ਚੋਂ ਟੱਪ ਕੇ ਜਾਣ ਦਾ ਹਿਰਦਾ ਬੰਦਾ ਤੁਹਾਨੂੰ ਤਾਂ ਹੈ ਨਹੀਂ ਮੈਂ ਨਹੀਂ ਇਹ ਕਰ ਸਕਦਾ ਉੱਥੇ ਲੜਾਈ ਦੇ ਵਿੱਚ ਬਾਬਾ ਕਾਹਨ ਸਿੰਘ ਨੇ ਆਖਿਆ ਵੀ ਤੁਸੀਂ ਲੜੋ ਨਾ ਇਹਦੇ ਪੁੱਤਰ ਨੇ ਵੀ ਜਿਹੜਾ ਜਾਣਾ ਚਾਹੁੰਦਾ ਚੱਲ ਜਾਓ ਬਾਬਾ ਵਿਨੋਦ ਸਿੰਘ ਬਾਹਰ ਚਲਾ ਗਿਆ ਠੀਕ ਬਾਕੀ ਦੇ ਬਾਬਾ ਵਿਨੋਦ ਜਦੋਂ ਹੁਣ ਹਾਲਤ ਕੋਈ ਵੀ ਨਹੀਂ ਗਈ ਉਹਨਾਂ ਨੇ ਕਸਮਾਂ ਖਾਧੀਆਂ ਸੌਂ ਖਾਧੀਆਂ ਵਜ਼ੀਰ ਕਮਰਉਦੀਨ ਜਿਹੜਾ ਸੀਗਾ ਉਹ ਫਰਕ ਸੀਅਰ ਨੇ ਆਪ ਭੇਜਿਆ ਸੀਗਾ ਤਾਂ ਉਸ ਤੋਂ ਬਾਅਦ ਇਹਨਾਂ ਦੀਆਂ ਸੌਂ 'ਤੇ ਯਕੀਨ ਕਰਕੇ ਇਹਨਾਂ ਨੂੰ ਫੜਿਆ ਅਤੇ ਬਾਅਦ ਦੇ ਵਿੱਚ ਬੜੇ ਤਸੀਹੇ ਦੇ ਕੇ ਇਹਨਾਂ ਨੂੰ ਪਹਿਲਾਂ ਲਾਹੌਰ ਲਿਆਂਦਾ ਗਿਆ ਫਿਰ ਦਿੱਲੀ ਪਹੁੰਚਾਇਆ ਗਿਆ ਦਿੱਲੀ ਵਿੱਚ 740 ਬੰਦੇ ਸੀਗੇ ਜਿਹਨਾਂ 'ਚ 26 ਜਰਨੈਲ ਵੱਖਰੇ ਕਰ ਲਏ ਅਤੇ 1 ਮਾਰਚ ਤੋਂ ਲੈ ਕੇ 12 ਮਾਰਚ ਤੱਕ ਜਿਹੜਾ ਸੀਗਾ 3 ਮਾਰਚ ਤੋਂ ਲੈ ਕੇ 12 ਮਾਰਚ ਤੱਕ 1 ਹਫ਼ਤੇ ਦੇ ਵਿੱਚ ਇਹਨਾਂ ਨੂੰ ਜਿਹੜਾ ਸੀਗਾ ਬਾਕੀ ਦੇ ਸਿੰਘਾਂ ਨੂੰ ਸ਼ਹੀਦ ਕੀਤਾ ਅਤੇ 26 ਜਰਨੈਲ ਜਿਹੜੇ ਸੀ ਉਹ ਫਿਰ 9 ਜੂਨ ਨੂੰ ਬਾਬਾ ਬੰਦਾ ਸਿੰਘ ਨੇ ਬਾਅਦ ਦੇ ਵਿੱਚ ਕੀਤੇ ਅਫਸੋਸ ਹੋਈ ਜੀ ਕਿ ਪਹਿਲਾਂ ਵੀ ਇਹ ਦਗਾ ਹੁੰਦਾ ਸੀ ਅੱਜ ਵੀ ਉਹੋ ਜਿਹੇ ਹੀ ਲੀਡਰ ਜਿਹੜੇ ਨੇ ਸਿੱਖ ਕੌਮ ਨੂੰ ਲੀਡ ਕਰਦੇ ਨੇ ਜਿਹੜੇ ਕਿ ਆਪਣੇ ਪਰਸਨਲ ਇੰਟਰਸਟ ਵਾਸਤੇ ਕਈ ਵਾਰ ਜਿਹੜਾ ਹੈਗਾ ਅੱਗੇ ਆ ਜਾਂਦੇ ਨੇ ਪਰ ਕੌਮ ਦਾ ਨੁਕਸਾਨ ਹੁੰਦਾ ਹੈ ਲੇਕਿਨ ਬਾਬਾ ਬੰਦਾ ਸਿੰਘ ਬਹਾਦਰ ਦੇ ਸੰਬੰਧ ਵਿੱਚ ਜੋ ਤੁਸੀਂ ਸਾਨੂੰ ਦੱਸਿਆ ਧੰਨਵਾਦ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੋ ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ ਫੀਡਬੈਕ ਜ਼ਰੂਰ ਦੇਣਾ 604-603-7755 ਜਾਂ ਫਿਰ ਈਮੇਲ ਜ਼ਰੀਏ ਵੀ ਸੰਪਰਕ ਕਰ ਸਕਦੇ ਹੋ ਹਰਪ੍ਰੀਤ ਸਿੰਘ ਸ਼ੋਅ @gmail.com ਤੁਹਾਡੇ ਕੋਲ ਵੀ ਜੋ ਅਸੀਂ ਇਹ ਸੀਰੀਜ਼ ਸ਼ੁਰੂ ਕੀਤੀ ਹੈ ਜਿਸ ਵਿੱਚ ਕਿ ਸਿੱਖ ਉਹ ਇਤਿਹਾਸ ਵਿੱਚ ਜਿਨ੍ਹਾਂ ਦਾ ਯੋਗਦਾਨ ਹੈ ਉਹਨਾਂ ਦੇ ਬਾਰੇ ਜੋ ਅਸੀਂ ਤੁਹਾਡੇ ਸਾਹਮਣੇ ਇਹ ਸੀਰੀਜ਼ ਵਿੱਚ ਗੱਲਬਾਤ ਕਰ ਰਹੇ ਹਾਂ ਕੋਈ ਵੀ ਵਿਅਕਤੀ ਕੋਈ ਵੀ ਸ਼ਖਸੀਅਤ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਨਾ ਫਿਰ ਮੁਲਾਕਾਤ ਕਰਾਂਗੇ ਤਦ ਤੱਕ ਗੁੱਡ ਬਾਏ